لیکن معصوم مستور تے غیر معصوم نو مسلط نہ کر. ایو ہکو جوڑا ہے معصوم دا پوری تاریخ ہے. شوہر بھی معصوم بیوی بھی معصوم. اور حضور اکثر فرمیندے ہوندے ہیں یا علی تو کیڑیا مقدرن والا ہے جو تیرا سہرا میں محمد ہاں تے میرے سہرے نا تے تو جان اے. دوسری فضیلت جس وچ اہلی عقل ہے کہ اہلی دی زوجہ معصوم. تیسری اور آخری فضیلت اہلی دی جس وچ اہلی عقل ہے فرمانن ابنا ہو الحسن والحسین. جڑے پتر علی نو ملا دتے حسن تے حسین ایو جے کائنات وچ کہیں پتر اے 1400 سال تو جڑی قوم اجا تائیں ودی روندی ہے اسی گل نو روندی ہے نا کہ جس دیاں فضیلتاں کائنات وچ حصے دار کوئی نہ اس دے پتر دا کفن کوئی نہیں دی دی چادر. مینوں آیا تے ندیم عباس نے میتھے او فرمایا شروع کیتی ہے بلکہ فون اچھی جڑا کوئی واقعہ تساں جھنگ پڑیا ہے او پڑھو. میں او صرف دو دفعہ ہی پڑھ چکا ہوں اگا نہ میری جرات پاؤندی ہے. ایک ویری میں او کتوال پڑھیا ہے مزمل حسین شاہ نے مخصوص. دوسری دفعہ میں زرغام پاس دی مجلس تے پڑھیا ہے او برداشت میری تو ہی باہر ہے مسئلہ. وین میں دو ہی پڑھے نہ تریا اتھے کہیں سنیا تے نہ کہیں اتھے سنیا. گل ہی بڑی اوکھی ہے تے ڈردا ہاں میں کسے مجلس وچ پڑھدا ہی نہ ہوں چونکہ سیدزادہ توڑ سٹیج دے آنے تک رکھے میں سید ہاں تے منت پہ کرنا سن وہ مسئلہ سنایا. میں خود کمدا رہنا بھائی میں وہ کیویں مکمل کرے سن. شاید ہونی وہ دو ہی بہن پڑھی سن. میں پڑھنا میں سیدزادہ ناراض نہ ہوئے گل بہت اوکھی ہے. وہی تھوڑی جی تمہید ہے. ایک آدمی ہے جس کا نام ہے عبداللہ بن سلام حمسی. یہ روایت پڑھیا تو مجھے ہو گئے 8 مہینے. جرت نہ کر سکیا کسی مجلس وچ بھائی میں یہ پڑھ ساں کیویں. ایک اتھے جرت کیتی وہ بھی صرف دو بہن. ایک اتھے جرت کیتی اتھے بھی صرف دو بہن. پھر وہ نوجوان بچے وچ کوئی زخمی ہو گئے کنا وچ پتھر پہ مارے میں پھر بگ گیا. کتاب دا نام ہے کربلا کے بعد جتھوں یہ میں واقعہ پڑھیا. حمس دو ان ایک حمس ایران چے صرف 4 یا 5 منٹ دی تمہید ہے. اس تو بعد ترائے وین دو ہی پڑھساں تریا مشکل ہے. ایک حمس ایران چے ایک حمس شام چے. جڑا حمس شام والا اے حلب تو 127 کلومیٹر ہے. کیونکہ اسی واپسی دوتے حلب تو لے کے شام تک اے حمس حمات مارت النومان سیبور تے شام اے ساریاں شہریں میں ڈرائیوراں تو بساں رکویندا ہوں تے میں عربی اچھا دیا لما تکم الہاس اتھے کیوں کھلونا ہے اتھے زیارت تکا ہی نہیں. میں مقام الذی ما اکمنا بنا تو علی گے اے او شہرن جتھے علی دیاں دھیاں رکدیاں گئیں. تو اس نے عبادت کیوں نہ رکھتے ہو اسے دو دو رکعت نماز نہیں پڑھنی ہے
ਰੱਖ ਲੈਸੋ ਤਾਂ ਫਿਰ ਤਾਂ ਮੈਂ ਕੋਈ ਪੜ੍ਹ ਲੈਸਾਂ। ਇਸ ਹਮਸ ਦਾ ਇਹ ਬੰਦਾ ਹੈ ਜਿਹਦਾ ਨਾਂ ਹੈ ਅਬਦੁੱਲਾ ਬਿਨ ਸਲਾਮ ਹਮਸੀ। ਇਹ ਆਦਾ ਮੈਨੂੰ ਬਚਪਨ ਤੋਂ, ਕਿਉਂਕਿ ਹਰ ਸ਼ਰੀਫ ਧਿਆਨ ਨਾਲ ਸੁਣ ਰਿਹਾ, ਕਿਉਂਕਿ ਅਗਰ ਇਬਤਦਾਈ ਅਲਫਾਜ਼ ਕਿਸੇ ਸਾਹਿਬ ਤੋਂ ਰਹਿ ਗਏ ਨਾ ਤਾਂ ਫਿਰ ਅੱਗਾਂ ਪਤਾ ਨਾ ਲੱਗ ਸੀ ਮੈਂ ਸਾਹਿਬ ਦਾ। ਮੈਨੂੰ ਬਚਪਨ ਤੋਂ ਸ਼ੌਕ ਆ ਇਹ ਨਾਮਾ ਨਿਗਾਰੀ ਦਾ, ਯਾਨੀ ਜਿੱਥੇ ਕਿਤੇ ਜੰਗ ਹੋਵੇ ਆ, ਲੜਾਈ ਹੋਵੇ ਆ, ਮੈਂ ਪਹੁੰਚ ਪੈਂਦਾ ਹਾਂ ਉੱਥੇ। ਵਹੀਂ ਕੇ ਫੌਜਾਂ ਦੀ ਤਾਦਾਦ ਲਿਖਣੀ, ਬਾਦਸ਼ਾਹਾਂ ਦੇ ਨਾਂ ਲਿਖਣੇ, ਫਾਤਿਹ ਕੌਣ ਹੋਇਆ, ਮਫਤੂ ਕੌਣ ਹੈ, ਕਿਉਂ ਲੜੇ ਹਨ, ਕਿਸ ਵੇ, ਇਹ ਫਿਰ ਹਾਲਾਤ ਲਿਖ ਕੇ ਮੈਂ ਆਪਣੇ ਇਲਾਕੇ 'ਚ ਆਉਣ ਲੋਕਾਂ ਨੂੰ ਸੁਣਾਉਂਦਾ। ਇਹ ਹਾ ਮੇਰਾ ਬਚਪਨ ਤੋਂ ਸ਼ੌਕ। ਸਾਡੇ ਇਲਾਕੇ 'ਚ ਇਤਲਾਹ ਆਈ ਕਿ ਸਹਾਰਾਏ ਇਰਾਕ 'ਚ ਦੋ ਬਾਦਸ਼ਾਹ ਪੈ ਲੜਦੇ। ਇਰਾਕ ਦੇ ਸਹਾਰਾਏ 'ਚ ਫੁਰਾਤ ਦਰਿਆ ਦੇ ਕਿਨਾਰੇ 'ਤੇ ਦੋ ਬਾਦਸ਼ਾਹ ਪੈ ਲੜਦੇ। ਸ਼ੌਕ ਤਾਂ ਮੈਨੂੰ ਹਾ ਹੀ ਆ, ਮੈਂ ਕਾਗਜ਼ ਕਲਮ ਦਾ ਬਾਅਦ ਸੰਭਾਲਿਆ ਅਤੇ ਮੈਂ ਟੁਰ ਮੈਂ ਸਫ਼ਰ ਕਰਿੰਦਾ ਹੋਇਆ ਮੈਂ ਪਹੁੰਚਿਆ 10 ਮੁਹਰਮ ਦੀ ਪੇਸ਼ੀ ਡਲਦੀ ਪਈ। ਜਿਸ ਵੇਲੇ ਮੈਂ ਫੁਰਾਤ ਦੇ ਕਿਨਾਰੇ 'ਤੇ ਗਿਆ ਮੈਨੂੰ ਦੂਰੋਂ ਕੁਝ ਖੈਮੇ ਨਜ਼ਰ ਆਏ ਹਜ਼ਾਰਾਂ ਦੀ ਤਾਦਾਦ 'ਚ, ਅਤੇ ਉੱਠ ਅਤੇ ਘੋੜੇ ਅਤੇ ਬੰਦੇ। ਮੈਂ ਅੰਦਾਜ਼ਾ ਲਾ ਲਿਆ ਵੀ ਜੰਗ ਇਥਾਈ ਨਹੀਂ ਆਉਣੀ, ਪਰ ਮੈਂ ਸਾਰਾ ਜਿਤਨੀ ਮਖਲੂਕ ਕਿਉਂ ਆਉਣਾ, ਇਹ ਜਾ ਆਉਣੀ ਲੜਾਈ ਵਾਲੀ। ਮੈਂ ਕਰੀਬ ਪਹੁੰਚਿਆ ਇਧਰੋਂ ਇੱਕ ਪਾਣੀ ਭਰ ਕੇ ਨਾ ਮੱਛਰ ਦਰਿਆ 'ਚੋਂ ਇੱਕ ਬੰਦਾ ਮਨ 'ਤੇ ਚੜਿਆ ਕਿਨਾਰੇ 'ਤੇ। ਮੈਂ ਉਹਨੂੰ ਸਲਾਮ ਅਲੈਕੁਮ ਕੀਤੀ, ਮੈਂ ਉਸ ਤੋਂ ਪੁੱਛਿਆ ਭਾਈ ਜੀ ਉਹ ਜਿਹੜੀ ਪਾਤਸ਼ਾਹ ਦੀ ਜੰਗ ਆਉਣੀ ਆਈ ਉਹ ਇਹ ਜਾ? ਉਸ ਕਿਹਾ ਹਾਂ ਇਹ ਜਾ ਹੈ। ਤੂੰ ਹੀ ਕਿਸੇ ਫੌਜ ਦਾ ਫੌਜੀ ਹੈ? ਮੈਂ ਆਖਿਆ ਨਹੀਂ, ਮੈਂ ਤਾਂ ਫੌਜੀ ਸ਼ਬਜੀ ਕੋਈ ਨਾ, ਮੈਂ ਤਾਂ ਇੰਝ ਵੇਖਣ ਆਇਆ ਜੰਗ। ਅਤੇ ਭਾਈ ਜੀ ਕੋਈ ਦੱਸ ਸਕਦੇ ਹੋ? ਅੱਛਾ ਖੈਰ ਕੋਈ ਬਾਤ ਨਹੀਂ, ਬਜ਼ੁਰਗ ਆਦਮੀ ਹੈ, ਕੁਝ ਦੱਸ ਸਕਦੇ ਹੋ ਮੈਨੂੰ ਕਿ ਇਹ ਬਾਦਸ਼ਾਹ ਕਿੱਥੋਂ ਦੇ ਅਤੇ ਇਹਨਾਂ ਦੇ ਨਾਂ ਕੀ? ਉਹ ਮੈਂ ਨਾ ਕਿਹਾ ਜੀ ਮੈਂ ਫੌਜੀ ਕੋਈ ਨਾ, ਮੈਂ ਵੀ ਮੈਂ ਸ਼ਾਮ ਦੇ ਇਲਾਕੇ ਦਾ ਇੱਕ ਬਦਲੀ ਹਾਂ। ਫਿਰ ਅੱਲਾ ਕਰੇ ਇਨਸ਼ਾਅੱਲਾ ਬਾਬਾ ਖੈਰ ਨਾਲ ਪੈਰ ਨਿਕਲਣ ਨਾਰਾ ਮਰਿੰਦਾ ਤਾਂ ਨਾਰਾ ਤਾਂ ਅਲੀ ਦਾ ਬਣਵਾ ਬਿਸਮਿਲ੍ਲਾ ਇਬਾਦਤ ਤੇ ਮੇਰੀ ਮਜਾਲ ਹੈ। ਲੇਕਿਨ ਚੁੱਕਿਆ ਹੁਣ ਮਾਹੌਲ ਹੈ ਨਾ ਮਸਾਹਿਬ ਦਾ, ਮੈਂ ਸ਼ਾਮ ਦੇ ਇਲਾਕੇ ਦੇ ਇੱਕ ਬਦਵੀ ਹਾਂ, ਮੈਨੂੰ ਇਸ ਬਾਦਸ਼ਾਹ ਦੇ ਫੌਜੀ ਜ਼ਬਰਦਸਤੀ ਪਕੜ ਕੇ ਲਾਇਆ ਹੈ। ਨਾ ਮੈਨੂੰ ਕੋਈ ਤਲਵਾਰ ਦਾ ਵੱਲ ਆਉਂਦਾ, ਨਾ ਕੋਈ ਨੇਜ਼ਾ, ਕੁਛ ਵੀ ਮੈਂ ਕਰ ਕੁਝ ਨਾ। ਮੇਰੀ ਡਿਊਟੀ ਉਹ ਪੁੱਜੇ ਬਈ ਮੈਂ ਸਾਰਾ ਦਿਨ ਇੱਥੋਂ ਮਸ਼ਕਾਂ ਭਰੇ ਨਾ, ਅਤੇ ਜਿਹੜੇ ਇਸ ਬਾਦਸ਼ਾਹ ਦੇ ਫੌਜ ਦੇ ਵੱਡੇ ਵੱਡੇ ਜਰਨੈਲ ਹਨ ਨਾ, ਮੈਂ ਉਹਨਾਂ ਦੀਆਂ ਖੈਮੇ 'ਚ ਤੁਰਕਾ ਕਰੇ ਨਾ। ਇੱਥੇ ਲੋਕ ਘੁਲਦੀ ਹੈ, ਉਹਨਾਂ ਅਫਸਰਾਂ ਨੂੰ ਸਕੂਨ ਨਹੀਂ ਆਉਂਦਾ। ਸਾਰਾ ਦੁਨੀਆਂ ਦੇ ਰੱਬ ਨਾ ਵੇਖੋ ਬਦਲੋਂ ਦੇ ਪੁਰਾਣੇ ਮਦਾਰਸਾਂ ਦੀ ਦੁਆਰੇ ਨੇ ਜਿਹੜੇ 1400 ਸਾਲ ਤੋਂ ਬਾਅਦ ਸੁਣ ਕੇ ਫਿਰ ਰੋਂਦੇ ਹੋ, ਮੇਰੀ ਦਿੱਲੀ ਦੁਆ ਹੈ ਅੱਲਾਹ ਕੋਲੋਂ ਦੁਨੀਆਂ ਦੇ ਮਾਮਾ ਤੋਂ ਮਾਫੂ। ਉਹਨਾਂ ਨੂੰ ਸਕੂਨ ਨਹੀਂ ਆਉਂਦਾ ਜਦ ਤੱਕ ਤੁਰਕਾ ਨਾ ਹੋਵੇ। ਅਤੇ ਇੱਕ ਬਾਦਸ਼ਾਹ ਸ਼ਾਮ ਦਾ ਹੈ ਅਤੇ ਇੱਕ ਮਦੀਨੇ ਦਾ ਹੈ। ਅੱਛਾ ਸ਼ਾਮ ਵਾਲਾ ਬਾਦਸ਼ਾਹ ਆਪ ਕੋਈ ਨਹੀਂ ਆਇਆ ਹੋਇਆ, ਉਹਦੀ ਇਹ ਸਾਰੀ ਫੌਜ ਹੈ, ਅਤੇ ਮਦੀਨੇ ਵਾਲਾ ਆਇਆ ਹੋਇਆ। ਅਤੇ ਬਾਈਆ ਜੇ ਤੂੰ ਕਈ ਫੌਜ ਦਾ ਫੌਜੀ ਨਾ ਹੂੰ ਤਾਂ ਤੈਨੂੰ ਕਿਹੜੀ ਗੱਲ ਹੈ ਮੈਂ ਤੇਰੇ ਕੋਲ ਛੁਪਾਵਾਂ, ਜੰਗ ਤਾਂ ਮੁੱਕ ਗਈ।